हाँ जी मोटरसाइकिल आए दी अपने को ये पानी पिया हुआ दी तो तुसी मोटरसाइकिल लंबे टाइम तो सर्विस होई नहीं ਇਹਦੀ ਤੇ ਆ देख सकते हो कि ਰੋਕਰਾਂ ਦਾ ਕੀ ਹੱਲ ਹੋਇਆ। इदां ही सारे पार्ट्स ਨੂੰ जिन्ने लोहे ਦੇ ਹੁੰਦੇ ਨੇ ਇਹਨਾਂ ਨੂੰ ਜਰ ਪੈ ਜਾਂਦੀ ਹੁੰਦੀ ਹੈ ਤੇ ਫਿਰ ਇਹਨਾਂ ਦੇ ਵਿੱਚੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਕਰਕੇ ਕਦੇ ਵੀ ਮਸ਼ੀਨਰੀ 'ਚ ਜੇ ਪਾਣੀ ਪਿਆ ਹੋਵੇ ਤਾਂ ਉਹਦਾ ਧਿਆਨ ਰੱਖੋ, ਤੇਲ ਕੱਢ ਕੇ ਤੇਲ ਚੇਂਜ ਕਰਾ ਦਿਓ ਤੇ ਨੁਕਸਾਨ ਹੋਣ ਤੋਂ ਬਚ ਜਾਂਦਾ। ਧੰਨਵਾਦ ਜੀ। ਨਿੰਮ ਬੁਲਟ ਖੰਨਾ ਇਦਾਂ ਹੀ ਛੋਟੀਆਂ ਜਾਣਕਾਰੀਆਂ ਆਪਾਂ ਭਰਾਵਾਂ ਨਾਲ ਸ਼ੇਅਰ ਕਰਦੇ ਰਹਾਂਗੇ। ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਜਿਹੜੇ ਟੌਪਿਕ ਤੇ ਵੀਡੀਓ ਬਣਵਾਉਣੀ ਹੁੰਦੀ ਆ।